देश दुनिया की हर वड्डी खबर लई हुणे डाउनलोड करो नंबर 1 न्यूज़ ऐप दैनिक सवेरा टाइम्स। ਬਈ ਅੱਜ ਛੱਡ ਦਿਓ ਜੀ ਛੱਡ ਦਿਓ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਜੀ ਦੇ ਨਾਲ ਮੈਂ ਮੁਲਾਕਾਤ ਕੀਤੀ ਹੈ ਔਰ ਖਾਸ ਕਰਕੇ ਜਿਹੜੇ ਦਲਿਤਾਂ ਦੀ ਸਕੋਲਰਸ਼ਿਪ ਹੈ ਬੱਚਿਆਂ ਦੀ ਉਸ ਦੇ ਮੁੱਦੇ ਨੂੰ ਲੈ ਕੇ 85th ਅਮੈਂਡਮੈਂਟ ਦਾ ਮੈਟਰ ਹੈ ਔਰ ਜਿਹੜੀਆਂ ਬੰਦੀਆਂ ਤਰੱਕੀਆਂ 85th ਅਮੈਂਡਮੈਂਟ ਜਿਹਨੂੰ ਕਹਿੰਦੇ ਆ ਅਸੀਂ ਉਹਦੇ ਦਰਮਿਆਨ ਜਿਹੜੇ ਇਸ਼ੂ ਹੈ ਉਹਦੇ ਵਿੱਚ ਮੁੱਖ ਮੰਤਰੀ ਜੀ ਦੇ ਨਾਲ ਜ਼ਿਕਰ ਹੋਇਆ ਕਿ ਜਿਹੜੇ ਸਫਾਈ ਕਰਮਚਾਰੀ ਹੈ ਖਾਸ ਕਰਕੇ ਉਹ ਠੇਕੇ 'ਤੇ ਲੱਗੇ ਹੋਏ ਹੈ ਔਰ ਮੈਨੂੰ ਖੁਸ਼ੀ ਇਸ ਗੱਲ ਦੀ ਹੈ ਕਿ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਜੀ ਨੇ ਇਸ ਗੱਲ ਦਾ ਆਦੇਸ਼ ਜਾਰੀ ਕਰ ਦਿੱਤਾ ਕਿ ਜਿੰਨੇ ਵੀ ਸਫਾਈ ਕਰਮਚਾਰੀ ਜਿਹੜੇ ਹੈ ਉਹ ਠੇਕੇ 'ਤੇ ਲੱਗੇ ਹੋਏ ਹੈ ਉਹਨਾਂ ਨੂੰ ਪੱਕਿਆਂ ਕਰਨ ਵਾਸਤੇ ਮੁੱਖ ਮੰਤਰੀ ਜੀ ਨੇ ਆਦੇਸ਼ ਜਾਰੀ ਕਰ ਦਿੱਤਾ ਔਰ ਇਹ ਸਫਾਈ ਕਰਮਚਾਰੀ ਹੁਣ ਸਾਰੇ ਜਿਹੜੇ ਆ ਉਹ ਜਲਦ ਪੱਕੇ ਹੋਣਗੇ ਔਰ ਉਹਨਾਂ ਦੇ ਵਾਸਤੇ ਬਾਕੀ ਇਸ਼ੂ ਵਾਸਤੇ ਉਹਨਾਂ ਨੇ ਕੈਬਨਿਟ ਦੀ ਸੀਨੀਅਰ ਮਿਨਿਸਟਰ ਦੀ ਜਿਹੜੀ ਕਮੇਟੀ ਹੈ ਉਹਦਾ ਵੀ ਗਠਨ ਕਰ ਦਿੱਤਾ ਜਿਹਦੇ ਵਿੱਚ ਮਨਪ੍ਰੀਤ ਬਾਦਲ ਜੀ ਬ੍ਰਹਮਿੰਦਰਾ ਜੀ ਅਤੇ ਹੋਰ ਮਿਨਿਸਟਰ ਸ਼ਾਮਲ ਹੋਣਗੇ ਔਰ ਮੈਂ ਧੰਨਵਾਦ ਕਰਦਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਜੀ ਦਾ ਔਰ ਜਿਨ੍ਹਾਂ ਨੇ ਇਹ ਗਰੀਬਾਂ ਦੇ ਜਿਹੜੇ ਭੱਖਦੇ ਮਸਲੇ ਸੀ ਇਹਨੂੰ ਫੌਰੀ ਤੌਰ 'ਤੇ ਹੱਲ ਕਰਨ ਵਾਸਤੇ ਜਿਹੜੇ ਹੈ ਉਹ ਹੁਕਮ ਜਾਰੀ ਕਰਤੇ। ਡਾਕਟਰ ਸਾਹਿਬ ਕੈਬਨਿਟ 'ਚ ਕੱਲ੍ਹ ਰੱਖੇ ਜਾਣਗੇ ਜਿਹੜਾ ਤੁਸੀਂ ਕਹਿ ਰਹੇ ਹੋ ਕਿ ਆਦੇਸ਼? ਬਿਲਕੁਲ ਕੈਬਨਿਟ ਦੇ ਵਿੱਚ ਵੀ ਰੱਖੇ ਜਾਣਗੇ ਔਰ ਮੈਂ ਤੁਹਾਨੂੰ ਜਿਸ ਤਰ੍ਹਾਂ ਕਿਹਾ ਕਿ ਸਫਾਈ ਕਰਮਚਾਰੀਆਂ ਦਾ ਅੱਜ ਹੀ ਇਹ ਫੈਸਲਾ ਹੋ ਗਿਆ ਜਿਹੜੇ ਕਿ ਕੈਬਨਿਟ ਦੇ ਵਿੱਚ ਵੀ ਆਏਗਾ। ਕਿੰਨੇ ਕੁ ਸਫਾਈ ਕਰਮਚਾਰੀ ਨੇ? ਕਰੀਬ ਮੈਨੂੰ ਲੱਗਦਾ ਕਿ ਉਹ 15,000 ਤੋਂ ਉੱਪਰ ਸਫਾਈ ਕਰਮਚਾਰੀ ਹੈ ਜਿਹੜੇ ਪੱਕੇ ਹੋਣਗੇ। ਮਿਸ਼ਨ ਨੂੰ ਲੈ ਕੇ ਵੀ ਕੋਈ ਗੱਲਬਾਤ ਹੋਈ? ਬਿਲਕੁਲ ਉਹਨਾਂ ਦੇ ਵਾਸਤੇ ਵੀ ਹੋਈ ਹੈ। ਮੈਂ ਤੁਹਾਨੂੰ ਇਹ ਕਿਹਾ ਕਿ ਬਹੁਤ ਸਾਰੀਆਂ ਚੀਜ਼ਾਂ ਹੈ ਜਿਹੜੀਆਂ ਕਿਉਂਕਿ ਕੈਬਨਿਟ ਦਾ ਹਿੱਸਾ ਹੈ ਜਿਹਦਾ ਕਿ ਮੇਰਾ ਬੋਲਣਾ ਉਹ ਠੀਕ ਨਹੀਂ ਹੈ। ਮੇਰੇ ਇਸ਼ੂ ਗਰੀਬਾਂ ਦੇ ਇਸ਼ੂ, ਮੇਰੇ ਇਸ਼ੂ ਦਲਿਤਾਂ ਦੇ ਇਸ਼ੂ। ਤੁਸੀਂ ਇੱਕ ਲੈਟਰ 'ਚ ਇਹ ਗੱਲ ਵੀ ਲਿਖੀ ਹੈ ਕਿ ਰੀਸੈਂਟਮੈਂਟ ਜਿਹੜੀ ਹੈ ਕਾਂਗਰਸ 'ਚ ਕਾਂਗਰਸ ਨੂੰ ਲੈ ਕੇ ਹੈ ਦਲਿਤਾਂ ਦੇ ਮੈਂ ਹੁਣ ਇਹ ਕਹਿ ਕਹੀ ਹੈ ਕਿ ਜਿਹੜੇ ਇਸ਼ੂ ਹੈ ਉਹਨਾਂ ਨੂੰ ਲੈ ਕੇ ਲੋਕਾਂ ਦੇ ਵਿੱਚ ਰਿਜੈਂਟਮੈਂਟ ਹੈ, ਇਹ ਸੱਚ ਹੈ। ਔਰ ਬਈ ਮੈਨੂੰ ਇਸ ਗੱਲ ਬਾਰੇ ਕੋਈ ਨੌਲੇਜ ਨਹੀਂ ਹੈ ਕਿ ਜਿਹੜੇ ਚੈਨਲਾਂ ਦੇ ਉੱਪਰ ਹੀ ਆ ਰਿਹਾ ਕਿ ਦਿੱਲੀ ਦੇ ਵਿੱਚ ਕੋਈ 20 ਤਰੀਕ ਵਾਲੇ ਦਿਨ ਕੋਈ ਮੀਟਿੰਗ ਬੁਲਾਈ ਜਾ ਰਹੀ ਹੈ, ਲੇਕਿਨ ਆਫੀਸ਼ੀਅਲ ਤੌਰ ਦੇ ਉੱਪਰ ਪੰਜਾਬ ਕਾਂਗਰਸ ਦੇ ਕੋਲ ਅਤੇ ਪੰਜਾਬ ਸਰਕਾਰ ਦੇ ਕੋਲ ਮੈਨੂੰ ਲੱਗਦਾ ਇੱਦਾਂ ਦੀ ਕੋਈ ਖਬਰ ਨਹੀਂ ਹੈ। ਪਰਸਨਲ ਤੌਰ ਦੇ ਉੱਪਰ ਮੁੱਖ ਮੰਤਰੀ ਜੀ ਦੇ ਨਾਲ ਅਗਰ ਕੋਈ ਰਾਬਤਾ ਹੋਇਆ ਹੋਵੇ ਤਾਂ ਉਹਨਾਂ ਨੂੰ ਪਤਾ ਹੋ ਸਕਦਾ। ਰੀਸ਼ਫਲ ਦੀ ਗੱਲ ਕੀਤੀ ਜਾ ਰਹੀ ਹੈ, ਕਿਹਾ ਜਾ ਰਿਹਾ ਕਿ ਸੰਗਠਨ ਦੇ ਵਿੱਚ ਵੀ ਬਦਲਾਵ ਹੋ ਸਕਦਾ, ਇਸ ਤਰ੍ਹਾਂ ਦੀ ਗੱਲਾਂ ਹੁਣ ਨਿਕਲ ਕੇ ਸਾਹਮਣੇ ਆ ਰਹੀਆਂ ਨੇ? ਬਈ ਹੁਣ ਤੁਹਾਡੇ ਸਾਹਮਣੇ ਸਾਰਾ ਕੁਝ ਆ ਜਾਣਾ, ਇੱਕ ਦਿਨ ਦੀ, ਦੋ ਦਿਨ, ਚਾਰ ਦਿਨ ਦੀ ਗੱਲ ਆ। ਹੁਣ ਇਹ ਸਾਰੇ ਮਾਮਲਿਆਂ ਦੇ ਉੱਪਰ ਜਿਹੜੀ 3 ਮੈਂਬਰੀ ਕਮੇਟੀ ਦਾ ਗਠਨ ਹੋਇਆ ਸੀ, ਜਿਸ ਨੇ ਸਾਰੇ ਮੰਤਰੀਆਂ ਨੂੰ, ਸਾਰੇ MLA ਨੂੰ, ਕਾਂਗਰਸ ਸਾਰੇ ਸੀਨੀਅਰ ਲੀਡਰਾਂ ਨੂੰ ਉਹਨਾਂ ਨੇ ਸੁਣ ਲਿਆ। ਸੁਣਨ ਤੋਂ ਬਾਅਦ ਹੁਣ ਜਿਹੜਾ ਸਾਰਿਆਂ ਨੂੰ ਇਕੱਠਿਆਂ ਕਰਨ ਦਾ ਉਹ ਫਾਰਮੂਲਾ ਤੈਅ ਹੋ ਗਿਆ, ਸਾਰਿਆਂ ਦੀ ਜ਼ਿੰਮੇਵਾਰੀਆਂ ਲਗਾਉਣ ਦਾ ਫਾਰਮੂਲਾ ਤੈਅ ਹੋ ਗਿਆ ਔਰ ਮੈਨੂੰ ਲੱਗਦਾ ਕਿ ਇਹ ਇੱਕ ਜਿਹੜਾ ਹਾਈਕਮਾਂਡ ਦਾ ਜੋ ਆਦੇਸ਼ ਹੋਏਗਾ ਸਾਡਾ ਸਾਰਿਆਂ ਦੇ ਉੱਪਰ ਉਹ ਲਾਗੂ ਹੋਏਗਾ ਔਰ ਇਹ ਹੁਣ ਤੋਂ ਬਾਅਦ ਕਾਂਗਰਸ ਪਾਰਟੀ ਦੇ ਅੰਦਰ ਕਿਸੇ ਵੀ ਕਿਸਮ ਦੀ ਗੁੱਟਬਾਜ਼ੀ, ਕੋਈ ਵੀ ਬਿਖਰੇਵਾਂ ਉਹ ਨਜ਼ਰ ਨਹੀਂ ਆਏਗਾ। ਕਾਂਗਰਸ ਪਾਰਟੀ ਦਾ ਇੱਕ ਇੱਕ ਵਰਕਰ, ਇੱਕ ਇੱਕ ਲੀਡਰ ਕਾਂਗਰਸ ਪਾਰਟੀ ਵਾਸਤੇ ਮਿਹਨਤ ਕਰੇਗਾ। ਕਿਸ ਤਰ੍ਹਾਂ ਦਾ ਫਾਰਮੂਲਾ ਸੈੱਟ ਹੋਇਆ ਹੈ? ਕਿਆ ਜਿਹੜੀ ਗੱਲਾਂ ਹੋ ਰਹੀਆਂ ਕਿ ਦੋ ਡਿਪਟੀ CM ਬਣਾ ਦਿੱਤੇ ਜਾਣ, ਇਸ ਤੋਂ ਇਲਾਵਾ ਪ੍ਰਧਾਨਗੀ ਦੇ ਵਿੱਚ ਵੀ ਬਦਲਾਅ ਕੀਤਾ ਜਾਏ, ਕੈਬਨਿਟ ਰੀਸ਼ਫਲ ਦੇ ਵਿੱਚ ਵੀ ਕੁਝ ਬਦਲਾਅ ਦੀ ਗੱਲ ਹੋ ਰਹੀ ਹੈ, ਕਿਆ ਓਵਰਆਲ ਕਿਸ ਤਰ੍ਹਾਂ ਦਾ? ਬਈ ਕੋਈ ਇਸ ਗੱਲ 'ਚ ਕੋਈ ਸ਼ੱਕ ਤਾਂ ਹੈਗਾ ਨਹੀਂ ਕਿ ਕੈਬਨਿਟ 'ਚ ਬਦਲਾਅ ਦੀਆਂ ਚਰਚਾ ਵੀ ਹੈਗੀਆਂ, ਹੋਣਗਾ ਹੋਏਗਾ ਵੀ ਔਰ ਸੰਗਠਨ ਦੇ ਵਿੱਚ ਕੁਝ ਬਦਲਾਅ ਹੈਗੇ ਆ, ਲੇਕਿਨ ਇਹ ਟੋਟਲ ਦਾ ਟੋਟਲ ਇਹ ਮੁੱਖ ਮੰਤਰੀ ਜੀ ਦੇ ਨਾਲ ਬਹਿ ਕੇ ਕਾਂਗਰਸ ਹਾਈਕਮਾਂਡ ਨੇ ਗੱਲ ਕਰਨੀ ਹੈ ਔਰ ਇਹ ਜਿਹੜੀ ਬੜੀ ਜਲਦੀ, ਮੈਂ ਤੁਹਾਨੂੰ ਕਿਹਾ ਕਿ ਇਹ ਫੈਸਲੇ ਜਿਹੜੇ ਆ ਬੜੀ ਜਲਦੀ ਹੋ ਰਹੇ ਹੈ ਔਰ ਤੁਹਾਡੇ ਸਾਹਮਣੇ ਆ ਜਾਣੇ ਆ ਔਰ ਮੈਂ ਤੁਹਾਨੂੰ ਇੱਕ ਗੱਲ ਬੜਾ ਸਾਫ਼ ਕਹਿ ਰਿਹਾ ਕਿ ਕਾਂਗਰਸ ਪਾਰਟੀ ਦੇ ਸਾਰੇ ਲੀਡਰਾਂ ਨੇ ਇਹ ਫੈਸਲਾ ਕਰ ਲਿਆ ਕਿ ਅਸੀਂ ਇਕੱਠਿਆਂ 2022 ਦਾ ਟੀਚਾ ਪੂਰਾ ਕਰਨਾ, ਅਸੀਂ ਇਕੱਠਿਆਂ ਰਲ ਕੇ ਲੜਨਾ ਔਰ ਕੋਈ ਵੀ ਪਾਰਟੀ ਤੋਂ ਬਾਹਰ ਨਹੀਂ ਜਾਏਗਾ, ਕੋਈ ਵੀ ਹਾਈਕਮਾਂਡ ਦੇ ਹੁਕਮ ਤੋਂ ਬਾਹਰ ਨਹੀਂ ਜਾਏਗਾ। ਅੱਜ ਵੀ ਤਲਖੀ ਕਹਿੰਦੇ ਦੇਖੀ, ਅੱਜ ਵੀ ਤਲਖੀ ਦੇਖਣ ਨੂੰ ਮਿਲੀ ਹੈ। ਅੱਜ ਦੀ ਮੀਟਿੰਗ ਵਿੱਚ ਕੁਝ ਮੰਤਰੀਆਂ ਨੇ ਇੱਕ ਅਧਿਕਾਰੀ ਮੀਟਿੰਗ 'ਚ ਕਿਉਂ ਹੈ ਅਤੇ ਉਹਨੂੰ ਮੀਟਿੰਗ 'ਚੋਂ ਬਾਹਰ ਕੱਢਿਆ ਗਿਆ? ਦੇਖੋ, ਇੱਦਾਂ ਦੀ ਮੇਰੇ ਨੋਟਿਸ 'ਚ ਕੋਈ ਗੱਲ ਹੈਗੀ ਨਹੀਂ ਔਰ ਨਾ ਹੀ ਕੋਈ ਕਿਸੇ ਇੱਦਾਂ ਦੀ ਕੋਈ ਗੱਲ ਸਾਹਮਣੇ ਆਈ ਹੈ ਔਰ ਮੈਨੂੰ ਲੱਗਦਾ ਕਿ ਕੁਝ ਮੀਡੀਆ ਦੀਆਂ ਕੁਐਸ਼ਰਾਈਆਂ ਹੁੰਦੀਆਂ ਔਰ ਹੋ ਸਕਦਾ ਕਿ ਤੁਹਾਡੇ ਕੋਲ ਜਿਹੜੀਆਂ ਖਬਰਾਂ ਫਲੈਸ਼ ਹੋ ਰਹੀਆਂ ਔਰ ਮੈਨੂੰ ਇਸ ਜਿੱਥੋਂ ਮੈਂ ਅੰਦਰੋਂ ਹੋ ਕੇ ਆਇਆ ਉੱਥੇ ਇੱਦਾਂ ਦੀ ਕੋਈ ਖਬਰ ਹੈ ਨਹੀਂ।
ਵੇਰਕਾ ਸਾਹਿਬ, ਇੱਕ ਅੱਜ ਸਬ ਕਮੇਟੀ ਦੀ ਜਿਹੜੀ ਮੀਟਿੰਗ ਹੋਈ ਆ ਜਿਹਦੇ ਵਿੱਚ ਸਫਾਈ ਕਰਮਚਾਰੀਆਂ ਦਾ ਪਹਿਲੇ ਬ੍ਰਹਮਿੰਦਰਾ ਜੀ ਮੀਟਿੰਗ ਵੀ ਕਰ ਚੁੱਕੇ ਸੀ ਆਪਣੀ ਸਰਕਾਰੀ ਰਿਹਾਇਸ਼ 'ਤੇ, ਇਸ ਤੋਂ ਇਲਾਵਾ ਹੋਰ ਜਿਹੜੇ ਰੋਡਵੇਜ਼ ਦੇ ਕਰਮਚਾਰੀ ਨੇ, ਕੱਚੇ ਹੋਰ ਮੁਲਾਜ਼ਮ ਵੀ ਨੇ, ਉਹਨਾਂ ਦੀਆਂ ਫਾਈਲਾਂ ਵੀ ਉਹ ਪੇਪਰ ਵੀ ਦੇ ਚੁੱਕੇ ਨੇ, ਉਹਨਾਂ ਨੂੰ ਪੱਕੇ ਕਰਨ 'ਤੇ ਵਿਚਾਰ ਜਾਂ ਬਿਲਕੁਲ ਬਿਲਕੁਲ ਉਹਨਾਂ 'ਤੇ ਵੀ ਵਿਚਾਰ ਹੋ ਰਿਹਾ। ਮੈਂ ਤੁਹਾਨੂੰ ਇਹ ਕਿਹਾ ਕਿ ਇੱਕ ਜਿਹੜੀ ਹਾਈ ਪਾਵਰ ਕਮੇਟੀ ਬਣ ਰਹੀ ਹੈ, ਉਹ ਹਾਈ ਪਾਵਰ ਕਮੇਟੀ ਹਰ ਇਸ਼ੂ 'ਤੇ ਡਿਸਕਸ ਕਰੇਗੀ। ਔਰ ਮੈਂ ਤਾਂ ਤੁਹਾਨੂੰ ਇਹ ਕਿਹਾ ਕਿਉਂਕਿ ਮੇਰੇ ਮੁੱਦੇ 'ਤੇ ਸਕੋਲਰਸ਼ਿਪ ਦਾ ਮੁੱਦਾ ਸੀ, ਮੇਰਾ ਮੁੱਦਾ 85th ਅਮੈਂਡਮੈਂਟ ਦਾ ਮੁੱਦਾ ਸੀ, ਮੇਰਾ ਮੁੱਦਾ ਸਫਾਈ ਕਰਮਚਾਰੀਆਂ ਦਾ ਮੁੱਦਾ ਸੀਗਾ, ਇਹ ਸਾਰੇ ਜਿਹੜੇ ਬੈਕਲੋਗ ਨੌਕਰੀਆਂ ਦਾ ਹੈਗਾ ਹੈ ਉਹਨਾਂ ਦਾ ਮੁੱਦਾ ਸੀ। ਔਰ ਮੁੱਖ ਮੰਤਰੀ ਜੀ ਨੇ ਇਹਦੇ ਵਾਸਤੇ ਆਦੇਸ਼ ਜਾਰੀ ਕਰ ਦਿੱਤੇ ਔਰ ਸਫਾਈ ਕਰਮਚਾਰੀਆਂ ਨੂੰ ਜਿਹੜੇ ਠੇਕੇ 'ਤੇ ਆ ਫੌਰੀ ਤੌਰ 'ਤੇ ਪੱਕੇ ਕਰਨ ਦੇ ਔਰਡਰ ਜਾਰੀ ਕਰ ਦਿੱਤੇ। ਕਹਿੰਦੇ ਕਿ 2015 ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਸਾਨੂੰ ਕਹਿ ਕੇ ਗਏ ਸੀਗੇ ਕਿ ਅਸੀਂ ਪੱਕਾ ਕੀਤਾ ਜਾਏਗਾ, ਉਹਨਾਂ ਦੀ ਮੰਗਾਂ ਨੂੰ ਬੜਾ ਗੰਭੀਰਤਾ ਦੇ ਨਾਲ ਵਿਚਾਰ ਕੀਤਾ ਜਾ ਰਿਹਾ। ਔਰ ਮੈਨੂੰ ਪੂਰੀ ਉਮੀਦ ਹੈ ਕਿ ਆਹ ਜਿਹੜੀ ਕਮੇਟੀ ਦਾ ਗਠਨ ਹੋਇਆ ਉਹ ਕਮੇਟੀ ਇਸ ਮਾਮਲੇ ਨੂੰ ਸੁਲਝਾ ਲੇਗੀ, ਔਰ ਉਹ ਕਿਉਂਕਿ ਸਾਡੇ ਪੰਜਾਬ ਦੇ ਬੱਚੇ ਆ, ਸਾਡੇ ਬੱਚੇ ਹੈ, ਉਹਨਾਂ ਦੀਆਂ ਤਕਲੀਫਾਂ ਵੀ ਕਿਸੇ ਹੱਦ ਤੱਕ ਵਾਜਬ ਔਰ ਜਾਇਜ਼ ਹੈ। ਔਰ ਮੈਨੂੰ ਇਹ ਪੂਰੀ ਉਮੀਦ ਹੈ ਕਿ ਇਸ ਮਾਮਲੇ ਨੂੰ ਥੋੜ੍ਹੇ ਦਿਨਾਂ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਮਸਲੇ ਨੂੰ ਹੱਲ ਕਰ ਲਿਆ ਜਾਏਗਾ ਔਰ ਸਾਡੇ ਜਿਹੜੇ ਟੀਚਰ ਹੈਗੇ ਆ ਜਿਹੜੇ ਕੱਚੇ ਆ ਉਹਨਾਂ ਦੀਆਂ ਤਨਖਾਹਾਂ ਸੱਚਮੁੱਚ ਬਹੁਤ ਘੱਟ ਆ, ਉਹ ਬਿਲਕੁਲ ਉਹਨਾਂ ਦਾ ਧਿਆਨ ਰੱਖਿਆ ਜਾਣਾ ਚਾਹੀਦਾ। ਔਰ ਇਹ ਸਾਡੀ ਸਾਰਿਆਂ ਦੀ ਮੰਗ ਹੈ, ਸਾਡੀ ਸਾਰਿਆਂ ਦੀ ਸਹਿਮਤੀ ਹੈ, ਔਰ ਮੈਨੂੰ ਲੱਗਦਾ ਕਿ ਕਾਂਗਰਸ ਦੀ ਸਰਕਾਰ ਇਸ ਮਸਲੇ ਨੂੰ ਜ਼ਰੂਰ ਹੱਲ ਕਰੇਗੀ। ਵੀਰ ਸਾਹਿਬ, ਇੱਕ ਅਹਿਮ ਸਵਾਲ, ਨਵਜੋਤ ਸਿੰਘ ਸਿੱਧੂ ਐਡਜਸਟ ਹੋ ਰਹੇ ਨੇ, ਤੁਸੀਂ ਕਿਹਾ ਕਿ ਸਾਰਾ ਕੁਝ ਹੁਣ ਖਤਮ ਹੋ ਰਿਹਾ, 2022 ਅਸੀਂ ਇਕੱਠੇ ਹੋ ਰਹੇ ਹਾਂ, ਜਿਹੜਾ ਇੱਕ ਦਰਾਰ ਸੀ ਕੀ ਉਹ ਭਰ ਗਈ ਆ, ਜਲਦੀ ਦਿਖਣ ਨੂੰ ਮਿਲੇਗੇ? ਬਿਲਕੁਲ ਬਿਲਕੁਲ, ਚਾਹੇ ਨਵਜੋਤ ਸਿੰਘ ਸਿੱਧੂ ਹੈ ਚਾਹੇ ਕੋਈ ਹੋਰ ਹੈ, ਉਹ ਸਾਰੇ ਹੀ ਲੋਕਾਂ ਨੇ ਇਹ ਗੱਲ ਦਾ ਫੈਸਲਾ ਕੀਤਾ। ਹੁਣ ਤੁਸੀਂ ਦੇਖਿਆ ਕਿ ਜਦੋਂ ਦਾ ਕਮੇਟੀ ਨਾਲ ਮੀਟਿੰਗ ਹੋਈ ਹੈ, ਚਾਹੇ ਨਵਜੋਤ ਸਿੰਘ ਸਿੱਧੂ ਹੈ ਚਾਹੇ ਕੋਈ ਹੋਰ, ਕਿਸੇ ਨੇ ਵੀ ਪਬਲੀਕਲੀ ਕੋਈ ਵੀ ਟਵੀਟ ਜਾਂ ਕੋਈ ਬਿਆਨ ਨਹੀਂ ਦਿੱਤਾ, ਕਿਉਂਕਿ ਅਸੀਂ ਸਾਰੇ ਹੀ ਕਾਂਗਰਸ ਹਾਈਕਮਾਨ ਦਾ ਆਦੇਸ਼ ਮੰਨਣ ਵਾਲੇ ਲੋਕ ਹਾਂ। ਕਾਂਗਰਸ ਹਾਈਕਮਾਨ ਨੇ ਆਦੇਸ਼ ਜਾਰੀ ਕਰ ਦਿੱਤਾ ਕਿ ਹੁਣ ਅਗਲਾ ਆਦੇਸ਼ ਕਾਂਗਰਸ ਹਾਈਕਮਾਨ ਜਾਰੀ ਕਰੇਗੀ, ਔਰ ਜੋ ਆਦੇਸ਼ ਕਾਂਗਰਸ ਹਾਈਕਮਾਨ ਜਾਰੀ ਕਰੇਗੀ ਉਹ ਛੋਟਾ ਹੋ ਜਾਂ ਵੱਡਾ ਸਭ ਨੂੰ ਮੰਨਣਾ ਪਏਗਾ। ਕਹਿੰਦੇ ਰਾਹੁਲ ਗਾਂਧੀ ਜੀ ਦਾ ਬਰਥਡੇ ਹੈਗਾ 19-20 ਨੂੰ, ਉਦੋਂ ਖੁਸ਼ਖਬਰੀ ਹੋ ਸਕਦੀ ਹੈ? ਮੈਂ ਤੁਹਾਨੂੰ ਇਹ ਕਿਹਾ ਕਿ ਇਹ ਮੈਨੂੰ ਨਹੀਂ ਪਤਾ ਕਿ ਕਦੋਂ ਹੋ ਸਕਦੀ ਹੈ ਜਾਂ ਕਦੋਂ ਮੀਟਿੰਗ ਬੁਲਾ ਰਹੇ ਹੈ, ਇਹ ਉਹ ਹਾਈਕਮਾਨ ਦਾ ਕੰਮ ਹੈ, ਔਰ ਮੇਰਾ ਮੈਂ ਇਹ ਜ਼ਰੂਰ ਸੋਚ ਰਿਹਾ ਕਿ ਜਲਦੀ ਹੋ ਰਿਹਾ, ਇਹ ਮੈਂ ਜ਼ਰੂਰ ਕਿਹਾ ਜਾ ਰਿਹਾ। ਨਵਜੋਤ ਸਿੰਘ ਸਿੱਧੂ ਡਿਪਟੀ ਸੀਐਮ ਦਾ ਅਹੁਦਾ ਲੈਣ ਲਈ ਤਿਆਰ ਨਹੀਂ ਹੈ, ਉਹਨਾਂ ਨੇ ਅਹੁਦਾ ਜਿਹੜਾ ਉਹ ਸਵੀਕਾਰ ਕਰਤਾ ਵੀ ਮੈਂ ਅਹੁਦਾ ਨਹੀਂ ਲਊਂਗਾ? ਦਿੱਤਾ ਕਿਹਨੇ? ਨਾ ਕਿਸੇ ਨੇ ਦਿੱਤਾ ਜੀ, ਨਾ ਕੋਈ ਸਵੀਕਾਰ ਹੋਇਆ ਜੀ, ਇਹ ਤਾਂ ਐਵੇਂ ਮੀਡੀਆ ਦੇ ਵਿੱਚ ਬੋਲੀ ਜਾਂਦੇ, ਨਾ ਕੋਈ ਭਾਈ ਗੱਲ ਹੋਈ, ਅਜੇ ਕਾਂਗਰਸ ਹਾਈਕਮਾਨ ਨੇ ਤੈਅ ਭੂਮਿਕਾ ਸਭ ਦੀ ਕਰਨੀ ਹੈ, ਔਰ ਜਦੋਂ ਹੋਏਗੀ ਹੋਏਗੀ। ਆਲ ਵਰਲਡ ਓਪਨ ਚੈਲੰਜ 17 ਟਾਈਮ ਗੋਲਡ ਮੈਡਲਿਸਟ ਮੀਆਂ ਰਫੀਕ ਮੁਹੰਮਦ, ਪੰਡਿਤ ਮੌਲਵੀ ਬੇਗਮ ਤਾਂਤਰਿਕ, ਇਹਨਾਂ ਚੋਰਾ ਠੱਗਾਂ ਤੋਂ ਸਾਵਧਾਨ, ਸਪੈਸ਼ਲਿਸਟ ਵਸ਼ੀਕਰਨ, ਸੱਟਾ ਨੰਬਰ, ਲਵ ਮੈਰਿਜ, ਪਤੀ ਪਤਨੀ ਚ ਅਨਬਨ, ਵਿਦੇਸ਼ ਚ ਪੱਕਾ ਹੋਣਾ, ਕਾਰੋਬਾਰ ਦਾ ਨਾ ਚੱਲਣਾ, ਸਿਰਫ 31 ਘੰਟਿਆਂ ਵਿੱਚ ਸਮਾਧਾਨ, ਫ੍ਰੀ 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 ਮੀਆਂ ਰਫੀਕ ਮੁਹੰਮਦ, ਮੋਬਾਈਲ 84374 94648, 84374 94648।